ਸਤਿ ਸ਼੍ਰੀ ਅਕਾਲ ਬੱਚਿਓ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਲਾਸ 7th ਦੇ ਚੈਪਟਰ ਨੰਬਰ 2 ਦੀ ਐਕਸਰਸਾਈਜ਼ 2.3 ਕਰਨ ਜਾ ਰਹੇ ਹਾਂ। ਫਸਟ ਕੁਐਸਚਨ ਹੈ, ਫਾਈਂਡ ਦ ਰੈਸੀਪਰੋਕਲ ਆਫ ਈਚ ਆਫ ਦ ਫੋਲੋਇੰਗ ਫ੍ਰੈਕਸ਼ਨ। ਰੈਸੀਪਰੋਕਲ ਦਾ ਮਤਲਬ ਕੀ ਹੁੰਦਾ? ਆਪਾਂ ਇਹਨੂੰ ਉਲਟਾ ਕੇ ਲਿਖਣਾ ਹੁੰਦਾ। ਜਿਹੜਾ ਨਿਊਮੀਨੇਟਰ ਹੈ ਉਹਨੂੰ ਡਿਨੋਮੀਨੇਟਰ, ਤੇ ਜਿਹੜਾ ਡਿਨੋਮੀਨੇਟਰ ਹੈ ਉਹਨੂੰ ਕੀ ਲਿਖਣਾ ਆਪਾਂ? ਨਿਊਮੀਨੇਟਰ। ਤਾਂ ਰੈਸੀਪਰੋਕਲ ਆਫ 2/7 ਕੀ ਆਣਾ ਸਾਡੇ ਕੋਲ? 7/2। reciprocal of 3/2, 2/3, 5/7 ਦਾ reciprocal ਕੀ ਹੈ ਨਾ 7/5। ਐਵੇਂ 1/9 ਦਾ reciprocal 9/1, 2/3 ਦਾ reciprocal 3/2, 7/8 ਦਾ reciprocal 8/7। ਠੀਕ ਹੈ ਜੀ। ਕੁਐਸਚਨ ਨੰਬਰ ਸੈਕਿੰਡ ਹੈ, ਸੋਲਵ ਦਾ ਫੋਲੋਇੰਗ 19/6 ਡਿਵਾਈਡ 10। 10/y ਕੀ ਹੈ 1। ਤਾਂ ਆਪਾਂ ਕੀ ਕਰਾਂਗੇ? ਡਿਵਾਈਡ ਦੇ ਸਾਈਨ ਨੂੰ ਕਾਹਦੇ ਵਿੱਚ ਚੇਂਜ ਕਰਾਂਗੇ? ਮਲਟੀਪਲਾਈ ਦੇ ਵਿੱਚ। ਜਦੋਂ ਡਿਵਾਈਡ ਦੇ ਸਾਈਨ ਨੂੰ ਆਪਾਂ ਮਲਟੀਪਲਾਈ ਦੇ ਵਿੱਚ ਚੇਂਜ ਕਰਨਾ, ਜਿਹੜੀ ਸੈਕਿੰਡ ਵਾਲੀ ਟਰਮ ਹੈ ਉਹਦਾ ਕੀ ਹੋ ਜਾਣਾ? ਰੈਸੀਪਰੋਕਲ। 10/1 ਹੈ ਤਾਂ ਕੀ ਆਣਾ? 1/10। ਠੀਕ ਹੈ ਜੀ। ਤਾਂ ਆਂਸਰ ਕਿੰਨਾ ਆਣਾ? 19/60। ਐਵੇਂ ਸੈਕਿੰਡ 4/9 ਡਿਵਾਈਡ 5/1। ਕੀ ਲਿਖ ਸਕਦੇ ਆਪਾਂ ਇਹਨੂੰ? 4/9 ਮਲਟੀਪਲਾਈ 1/5। 4 1 ਦਾ 4, 9 5 ਦਾ 45। 8/9 divide 8/1। 8/9 multiply 1/8। 8 ਨਾਲ 8 ਕੈਂਸਲ, ਬਚਿਆ ਕੀ ਸਾਡੇ ਕੋਲ 1/9। ਐਵੇਂ ਹੁਣ ਸਾਡੇ ਕੋਲ ਕੀ ਹੈ? ਮਿਕਸਡ ਫ੍ਰੈਕਸ਼ਨ। ਇਹ ਕੀ ਹੈ? 4/1। ਮਿਕਸਡ ਫ੍ਰੈਕਸ਼ਨ ਨੂੰ ਚੇਂਜ ਕਰ ਲਓ। 3 2 ਦਾ 6 plus 1 7/2 ਮਲਟੀਪਲਾਈ 4/1 ਹੈ ਤਾਂ ਕੀ ਆਣਾ? 1/4। 7 1 ਦਾ 7, 4 2 ਦਾ 8। 16 2 ਦਾ 32 plus 1 33/2 multiply 1/5 33/10। 4 3 ਦਾ 12 plus 1 13/3 multiply 1/3 is equal to 13/9। ਕਲੀਅਰ ਸਭ ਨੂੰ? ਨੈਕਸਟ ਬਿਲਕੁਲ ਸੇਮ 8/1 8 multiply 7/3 ਹੈ ਤਾਂ ਇੱਥੇ ਕੀ ਆਣਾ? 3/7। ਤੇ ਸਾਈਨ ਕਾਹਦਾ ਹੋਣਾ? ਮਲਟੀਪਲਾਈ ਦਾ। ਤਾਂ 8 3 ਦਾ 24/7। ਇੱਧਰ ਕੀ ਆਣਾ? 5 multiply 5/7 25/7। 4 multiply 3/8। 1 ਤੇ 2 ਤੇ ਕੈਂਸਲ, ਤਾਂ ਆਂਸਰ ਕਿੰਨਾ ਆ ਗਿਆ? 3/2। ਐਵੇਂ ਹੀ ਮਿਕਸ ਫ੍ਰੈਕਸ਼ਨ ਇਹਨੂੰ ਚੇਂਜ ਕਰ ਲਓ। 3 multiply 3 divide 5 2 ਦਾ 10 13/5। ਹੁਣ ਇਹਦਾ ਸਾਈਨ ਚੇਂਜ ਕਰੋ। 3 multiply 5/13। 5 3 ਦਾ 15/13। 5 divide 7 3 ਦਾ 21। 21 ਤੇ 4 25/7। ਚੇਂਜ ਕਰਕੇ ਆਣਾ 5 multiply 7/25। 7 5 ਦਾ 35/25। ਕਲੀਅਰ? ਨੈਕਸਟ ਆ ਕੁਐਸਚਨ ਨੰਬਰ 4। ਫਸਟ ਆਣਾ 2/3, ਸਾਈਨ ਚੇਂਜ ਕਰਕੇ ਮਲਟੀਪਲਾਈ 9/10। 3 3 ਦਾ 9, 2 1 ਦਾ 2, 5 2 ਦਾ 10। ਕਿੰਨਾ ਆ ਗਿਆ ਸਾਡੇ ਕੋਲ? 3/5। ਐਵੇਂ 4/9 ਮਲਟੀਪਲਾਈ 3/2। 2 ਤੇ ਕੈਂਸਲ, 3 ਤੇ ਕੈਂਸਲ, ਆਂਸਰ ਕਿੰਨਾ ਆ ਗਿਆ? 2/3। ਹੁਣ ਮਿਕਸ ਫ੍ਰੈਕਸ਼ਨ ਹੈ, ਚੇਂਜ ਕਰ ਲਓ। 2 2 ਦਾ 4 plus 1 5/2 ਮਲਟੀਪਲਾਈ ਇਹ ਕੀ ਆਣਾ? ਰੈਸੀਪਰੋਕਲ 5/3। 5 5 ਦਾ 25/3 2 ਦਾ 6। ਐਵੇਂ ਕੀ ਆਣਾ? 3/7 ਮਲਟੀਪਲਾਈ 5 1 ਦਾ 5 plus 1 6 6/5 ਤਾਂ ਕੀ ਆਣਾ? 5/6। 5 3 ਦਾ 15, 7 6 ਦਾ 42। ਐਵੇਂ 5 2 ਦਾ 10 plus 1 11/2 multiply 5 2 ਦਾ 10
प्लस 1 11 कितना आना 5/11 11 11 कैंसिल बचना कि 5/2 5 3 दा 15 प्लस 1 16/5 मल्टीप्लाई 3 1 दा 3 2 5 5/3 कितना आना 3/5 48/25 ठीक है जी। क्वेश्चन नंबर 11 है 11 small ropes cut from 7 1/3 मीटर long rope 11 ਕੀ ਛੋਟੀਆਂ ਰੱਸੀਆਂ ਕੱਟੀਆਂ ਗਈਆਂ ਕਿਹਦੇ ਵਿੱਚੋਂ 7 1/3 ਮੀਟਰ ਲੌਂਗ ਰੱਸੀ ਦੇ ਵਿੱਚੋਂ। ਤਾਂ ਦੱਸਣਾ ਆਪਾਂ ਛੋਟੀ ਰੱਸੀ ਦੀ ਲੈਂਥ ਕਿੰਨੀ ਹੋਣੀ। ਤਾਂ ਵੱਡੇ ਵਾਲੀ ਰੱਸੀ ਨੂੰ ਕਿੰਨਾ ਡਿਵਾਈਡ ਕਰ ਦੇਣਾ 11 ਦੇ ਨਾਲ 7 3 21 22/3 ਮਲਟੀਪਲਾਈ 1/11 कैंसिल हो गया कितना गया 2/3 मीटर। तो सारिया छोटिया रस्सियां दी लेंथ कितनी होनी 2/3 मीटर। नेक्स्ट है जी क्वेश्चन नंबर 6 रेसिप्रोकल ऑफ 3/4 3/4 का रेसिप्रोकल की आना 4/3 3 ऊपर चल जाना 4 ऊपर चल जाना तो 3 नीचे 5/7 डिवाइड 7/5 कि मैं कर सकते 5/7 मल्टीप्लाई 5/7 5 5 ਦਾ 25 7 7 ਦਾ 49 ਤਾਂ ਆਪਸ਼ਨ ਸੀ ਕੀ ਹੈ ਨਹੀਂ ਸਾਡੇ ਕੋਲ ਕਰੈਕਟ ਆਪਸ਼ਨ 5/7 ਡਿਵਾਈਡ 5/7 5/7 ਮਲਟੀਪਲਾਈ 7/5 5 ਦਾ 5 ਕੈਂਸਲ 7 ਦਾ 7 ਕਿੰਨਾ ਬਚਿਆ ਸਾਡੇ ਕੋਲ 1 ਤਾਂ ਆਪਸ਼ਨ ਏ ਕੀ ਹੈ ਨਹੀਂ ਸਾਡੇ ਕੋਲ ਕਰੈਕਟ ਆਪਸ਼ਨ। Question number 7 the reciprocal of a proper fraction is an improper fraction बिल्कुल ट्रू है ਜਦੋਂ ਵੀ ਆਪਾਂ ਪ੍ਰੋਪਰ ਫ੍ਰੈਕਸ਼ਨ ਦਾ ਰੈਸੀਪ੍ਰੋਕਲ ਕਰਦੇ ਤਾਂ ਉਹ ਕੀ ਬਣ ਜਾਂਦੀ ਇੰਪ੍ਰੋਪਰ ਫ੍ਰੈਕਸ਼ਨ। the reciprocal of whole number is always a whole number ਇਹ ਬਿਲਕੁਲ ਰੋਂਗ ਹੈ ਕਿਉਂਕਿ ਕਦੇ ਵੀ ਰੈਸੀਪ੍ਰੋਕਲ ਹੋਲ ਨੰਬਰ ਦਾ ਕਦੇ ਵੀ ਹੋਲ ਨੰਬਰ ਨਹੀਂ ਰਹਿੰਦਾ। ਠੀਕ ਹੈ ਜੀ ਕਲੀਅਰ ਹੋਣਾ 2.3 ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਆਪਾਂ 2.4 ਕਰਾਂਗੇ। ਧੰਨਵਾਦ।